ਅੰਮ੍ਰਿਤਧਾਰੀ ਸਿੱਖ ਦੀ ਕਿਰਪਾਨ ਦਾ ਜਿਹਾ ਚਮਤਕਾਰ ਦੇਖ ਕੇ ਏਅਰਲਾਈਨ ਵਾਲੇ ਵੀ ਦੰਗ ਰਹਿ ਗਏ ਸਨ। ਸਿੰਘ ਦੀ ਕਿਰਪਾਨ ਨੇ ਵੱਡੇ ਵੱਡੇ ਜਹਾਜ਼ਾਂ ਨੂੰ ਘੰਟਿਆਂ ਤੱਕ ਰੋਕੀ ਰੱਖਿਆ। ਅਜਿਹਾ ਕੀ ਹੋਇਆ ਜਾਣੋ ਇਸ ਵੀਡੀਓ ਦੇ ਵਿੱਚ। ਹਰਪਾਲ ਸਿੰਘ ਮਿਰਜ਼ਾਪੁਰ ਬਠਿੰਡਾ ਦੇ ਰਹਿਣ ਵਾਲੇ ਨੇ ਆਪਣੇ ਜੀਵਨ ਦੀ ਚਮਤਕਾਰੀ ਘਟਨਾ ਦੁਨੀਆ ਦੇ ਸਾਹਮਣੇ ਰੱਖੀ। ਹਰਪਾਲ ਸਿੰਘ ਨੇ ਉਸਨੇ ਦੱਸਿਆ ਕਿ ਮੈਂ ਬਠਿੰਡੇ ਦਾ ਨਿਵਾਸੀ, ਬਚਪਨ ਦੇ ਵਿੱਚ ਅੰਮ੍ਰਿਤ ਛਕਿਆ, ਪੰਜ ਬਾਣੀਆਂ ਦਾ ਨਿਤਨੇਮੀ ਬਣਿਆ, ਪਰਮਾਤਮਾ ਤੇ ਪੂਰਨ ਵਿਸ਼ਵਾਸ ਕਰਨ ਵਾਲਾ ਸੀ। ਮੈਂ ਸਿੱਖੀ ਨੂੰ ਆਪਣੇ ਰੋਮ ਰੋਮ ਚ ਵਸਾ ਬੈਠਾ। ਜਿੰਨੀ ਵੀ ਰਹਿਤ ਮਰਿਆਦਾ ਮੇਰੇ ਹੱਥ ਵਿੱਚ ਸੀ ਮੈਂ ਰੱਖੀ, ਪਰ ਕਰਮਾਂ ਦਾ ਲਿਖਿਆ ਪਰਮਾਤਮਾ ਮੇਟ ਸਕਦਾ ਹੈ। ਘਰਾਂ ਦੇ ਵਿੱਚ ਗਰੀਬੀ ਸੀ, ਵਿਆਹ ਹੋ ਗਏ, ਬੱਚੇ ਵੀ ਹੋਏ, ਪਰ ਮੈਂ ਫੈਕਟਰੀ ਦੇ ਵਿੱਚ ਅੱਜ ਵੀ ਮਜ਼ਦੂਰ ਸੀ। ਸਮੇਂ ਦੇ ਨਾਲ ਨਾਲ ਫੈਕਟਰੀ ਬੰਦ ਹੋ ਜਾਣ ਕਾਰਨ ਮੇਰਾ ਕੰਮ ਵੀ ਚਲਿਆ ਗਿਆ, ਕਿਤੇ ਕਿਤੇ ਦਿਹਾੜੀ ਮਿਲ ਜਾਂਦੀ। ਸਾਲ 2003 ਦੀ ਗੱਲ ਹੈ ਜਦੋਂ ਮੇਰੇ ਕੋਲ ਕੋਈ ਵੀ ਕੰਮ ਨਹੀਂ ਸੀ, ਇੱਥੋਂ ਤੱਕ ਦਿਹਾੜੀ ਵੀ ਮਿਲਣੀ ਔਖੀ ਸੀ। ਘਰ ਦੇ ਵਿੱਚ ਬੱਚੇ ਪਾਲਣੇ ਔਖੇ ਹੋਏ, ਮਹਿੰਗਾਈ ਵੱਧ ਰਹੀ ਸੀ, ਉੱਤੋਂ ਬੱਚਿਆਂ ਦੀ ਪੜ੍ਹਾਈ, ਕੁਝ ਵੀ ਸਮਝ ਨਹੀਂ ਸੀ ਲੱਗ ਰਿਹਾ। ਇਸੇ ਤਰ੍ਹਾਂ ਕਹਿੰਦੇ ਮੇਰੇ ਇੱਕ ਦੋਸਤ ਗੁਰਲਾਲ ਸਿੰਘ ਨੂੰ ਮੇਰੀ ਹਾਲਤ ਉੱਤੇ ਤਰਸ ਆਉਂਦਾ। ਉਹ ਦੁਬਈ ਦੇ ਵਿੱਚ ਕੰਮ ਕਰਦਾ ਸੀ ਤੇ ਉਸਨੇ ਮੈਨੂੰ ਦੁਬਈ ਆਉਣ ਵਾਸਤੇ ਕਿਹਾ। ਨਾਲ ਦੀ ਨਾਲ ਉਸਨੇ ਮੇਰੇ ਪਿੱਛੇ ਦਾ ਇੰਤਜ਼ਾਮ ਵੀ ਕਰ ਦਿੱਤਾ। ਅਜਿਹਾ ਉਸਨੇ ਵੀਜ਼ਾ ਉਸ ਆਦਮੀ ਦਾ ਲਗਵਾ ਕੇ ਦਿੱਤਾ। ਉਸ ਸਮੇਂ ਕਹਿੰਦੇ ਉਹ ਭਾਰਤ ਆਇਆ ਹੋਇਆ ਸੀ। ਉਸਨੇ ਕਿਹਾ ਕਿ ਜਹਾਜ਼ ਦੇ ਵਿੱਚ ਬੈਠਣ ਤੋਂ ਪਹਿਲਾਂ ਸ਼੍ਰੀ ਸਾਹਿਬ ਉਤਾਰਨੀ ਪੈਂਦੀ ਹੈ। ਇਹ ਸੁਣ ਕੇ ਮੈਂ ਸੋਚਿਆ ਮੈਂ ਆਪਣੇ ਕਕਾਰ ਦੂਰ ਨਹੀਂ ਕਰ ਸਕਦਾ। ਇੰਨੀ ਗਰੀਬੀ ਤੰਗੀ ਦੇ ਬਾਵਜੂਦ ਉਸਨੂੰ ਮੈਂ ਦੁਬਈ ਜਾਣ ਤੋਂ ਮਨਾ ਕਰ ਦਿੱਤਾ। ਅਗਲੇ ਕੁਝ ਦਿਨਾਂ ਵਿੱਚ ਸਕੂਲ ਦੀ ਫੀਸ ਨਾ ਭਰੀ ਜਾਣ ਕਾਰਨ ਬੱਚਿਆਂ ਨੂੰ ਸਕੂਲ ਦੇ ਵਿੱਚ ਐਂਟਰੀ ਨਹੀਂ ਕਰਨ ਦਿੱਤੀ ਗਈ। ਫਿਰ ਗੁਰਲਾਲ ਨੇ ਮੇਰੇ ਬੱਚਿਆਂ ਦੀ ਫੀਸ ਭਰੀ। ਤੇ ਕਿਹਾ ਕਿ ਕੁਛ ਸਮੇਂ ਦੇ ਲਈ ਸ਼੍ਰੀ ਸਾਹਿਬ ਉਤਾਰ ਸਕਦੇ ਹੋ, ਬਾਅਦ ਵਿੱਚ ਅਰਦਾਸ ਕਰਕੇ ਮਾਫ਼ੀ ਮੰਗ ਕੇ ਸ਼੍ਰੀ ਸਾਹਿਬ ਦੁਆਰਾ ਧਾਰਨ ਕਰ ਸਕਦੇ ਹਾਂ। ਪਰ ਮੇਰਾ ਮਨ ਨਹੀਂ ਮੰਨਿਆ, ਕਿਉਂਕਿ ਆਪਾਂ ਵੀ ਕੁਝ ਗਲਤ ਨਹੀਂ ਕੀਤਾ ਸੀ, ਨਾ ਹੀ ਕਿਸੇ ਗਲਤ ਕੰਮ ਦੇ ਕਾਰਨ ਇਹ ਕਿਰਪਾਨ ਧਾਰਨ ਕੀਤੀ ਹੈ। 2 ਮਹੀਨਿਆਂ ਬਾਅਦ ਫਿਰ ਮੇਰੇ ਬੱਚਿਆਂ ਦੀ ਫੀਸ ਦਾ ਸਮਾਂ ਆਉਂਦਾ। ਮੈਂ ਗੁਰਲਾਲ ਸਿੰਘ ਤੋਂ ਪੈਸੇ ਮੰਗੇ, ਦੇਣ ਤੋਂ ਇਨਕਾਰ ਕਰ ਦਿੱਤਾ। ਮੈਂ ਕੀ ਕਰਦਾ, ਕੁਝ ਵੀ ਸਮਝ ਨਹੀਂ ਸੀ ਆ ਰਿਹਾ। ਬੱਚੇ ਬਿਨਾਂ ਸਕੂਲ ਤੋਂ ਘਰ ਬੈਠੇ ਹੋਏ ਸਨ। ਮੈਂ ਸੋਚਿਆ ਜੇਕਰ ਮੇਰੇ ਬੱਚੇ ਨਹੀਂ ਪੜ੍ਹੇ ਤਾਂ ਮੇਰੇ ਵਾਂਗ ਗਰੀਬੀ ਦੇ ਵਿੱਚ ਸਾਰੀ ਜ਼ਿੰਦਗੀ ਕੱਟਣਗੇ। ਮੈਂ ਗੁਰਲਾਲ ਸਿੰਘ ਦੇ ਨਾਲ ਗੱਲ ਕੀਤੀ, ਦੁਬਈ ਜਾਣ ਲਈ ਤਿਆਰ ਹੋਇਆ। ਗੁਰਲਾਲ ਨੇ ਆਪਣੀ ਕੰਪਨੀ ਦੇ ਵਿੱਚ ਗੱਲ ਕਰਕੇ ਮੇਰੇ ਵੀਜ਼ੇ ਦਾ ਕੰਮ ਕਰਵਾ ਦਿੱਤਾ। ਟਿਕਟ ਦਾ ਖਰਚਾ ਵੀ ਗੁਰਲਾਲ ਸਿੰਘ ਨੇ ਕੀਤਾ। 1 ਮਹੀਨੇ ਦੇ ਅੰਦਰ ਅੰਦਰ ਮੇਰਾ ਵੀਜ਼ਾ ਆਉਂਦਾ, ਪਰ ਮੈਂ ਸਿਦਕ ਹਾਲੇ ਵੀ ਕਾਇਮ ਕਰਦਾ। ਮੇਰੀ ਫਲਾਈਟ ਦਾ ਸਮਾਂ ਆਉਂਦਾ ਹੈ, ਮੈਂ ਇੱਕ ਬੈਗ ਦੇ ਵਿੱਚ ਕੱਪੜੇ ਪਾਏ ਨੇ, ਇੱਕ ਵਿੱਚ ਪਾਸਪੋਰਟ ਪੇਪਰ, ਸ਼੍ਰੀ ਸਾਹਿਬ ਆਪਣੇ ਕੱਪੜਿਆਂ ਦੇ ਉੱਤੋਂ ਪਾ ਕੇ ਏਅਰਪੋਰਟ। ਸੋਚਿਆ ਵੀ ਕੀ ਹੋਵੇਗਾ, ਜੋ ਵੀ ਹੋਇਆ ਦੇਖਾ ਜਾਏਗਾ। ਐਂਟਰੀ ਤੇ ਚੈਕਿੰਗ ਹੋਈ, ਜਿਸ ਮਸ਼ੀਨ ਦੇ ਨਾਲ ਤਲਾਸ਼ੀ ਕੀਤੀ ਜਾ ਰਹੀ ਸੀ ਉਸਨੇ ਮੇਰੇ ਸਰੀਰ ਤੇ ਮੌਜੂਦ ਕਿਰਪਾਨ ਦੇ ਉੱਤੇ ਕੋਈ ਵੀ ਇੰਟੀਗ੍ਰੇਸ਼ਨ ਨਹੀਂ ਦਿੱਤੀ ਤੇ ਸ਼੍ਰੀ ਸਾਹਿਬ ਦੇ ਨਾਲ ਮੈਨੂੰ ਅੰਦਰ ਜਾਣ ਦੀ ਪਰਮਿਸ਼ਨ ਦਿੱਤੀ ਹੈ। ਮੈਂ ਬੜਾ ਹੈਰਾਨ ਹੋਇਆ ਸਾਂ ਕਿ ਉਹ ਮਸ਼ੀਨ ਬੋਲੀ ਕਿਉਂ ਨਹੀਂ, ਜ਼ਰਾ ਜਿੰਨਾ ਲੋਹਾ ਲੱਗਣ ਤੇ ਝੱਟ ਬੋਲਦੀ ਹੈ। ਮੈਨੂੰ ਲੱਗਿਆ ਕਿ ਤੇ ਅੰਦਰ ਦੁਬਾਰਾ ਚੈਕਿੰਗ ਕਰਨਗੇ। ਮੈਂ ਡਰਦਾ ਡਰਦਾ ਅੰਦਰ ਗਿਆ। ਇੰਨੇ ਨੂੰ ਮੈਨੂੰ ਘਬਰਾਇਆ ਦੇਖ ਕੇ ਕੁਝ ਬੰਦੇ ਮੇਰੇ ਕੋਲ ਆਉਂਦੇ ਨੇ, ਕਮਰੇ ਵਿੱਚ ਲੈ ਗਏ। ਉਹਨਾਂ ਨੇ ਮੇਰੇ ਬੈਗ ਚੈੱਕ ਕੀਤੇ ਤੇ ਕੁਝ ਸਵਾਲ ਮੇਰੇ ਤੋਂ ਪੁੱਛੇ ਨੇ। ਉਹਨਾਂ ਨੂੰ ਮੇਰੇ ਬੈਗ ਦੇ ਵਿੱਚੋਂ ਕੁਝ ਨਹੀਂ ਮਿਲਿਆ। ਮੈਂ ਫਿਰ ਵੀ ਡਰਿਆ ਹੋਇਆ ਸਾਂ। ਉਹਨਾਂ ਨੇ ਕੁੱਤੇ ਕੋਲ ਬੁਲਾ ਕੇ ਮੇਰੀ ਚੈਕਿੰਗ ਕਰਵਾਈ, ਪਰ ਮੇਰੇ ਕੋਲੋਂ ਕੁਝ ਵੀ ਨਹੀਂ ਮਿਲਿਆ। ਅੰਦਰ ਇੱਕ ਅਰਦਾਸ ਚੱਲ ਰਹੀ ਸੀ, ਹੇ ਗੁਰੂ ਗੋਬਿੰਦ ਸਾਹਿਬ ਮੇਰੀ ਲਾਜ ਰੱਖ ਲਿਓ, ਮੈਂ ਆਪਣੇ ਕਕਾਰ ਆਪਣੇ ਤੋਂ ਦੂਰ ਨਹੀਂ ਕਰਨਾ ਚਾਹੁੰਦਾ, ਬਚਪਨ ਤੋਂ ਹੀ ਕਕਾਰ ਮੇਰੇ ਨਾਲ ਨੇ, ਤੁਸੀਂ ਕਿਰਪਾ ਕਰੋ। 1 ਘੰਟੇ ਦੀ ਲੰਬੀ ਪੁੱਛਗਿੱਛ ਤੋਂ ਬਾਅਦ ਉਹਨਾਂ ਨੇ ਮੈਨੂੰ ਛੱਡ ਦਿੱਤਾ। ਫਿਰ ਅਖੀਰ ਮੈਂ ਜਹਾਜ਼ ਦੇ ਵਿੱਚ ਐਂਟਰ ਹੁੰਦਾ ਮੇਰੀ ਸੀਟ ਉੱਤੇ ਬੈਠ ਵੀ ਗਿਆ। ਮੈਨੂੰ ਕਿਸੇ ਨੇ ਵੀ ਸ਼੍ਰੀ ਸਾਹਿਬ ਉਤਾਰਨ ਵਾਸਤੇ ਨਹੀਂ ਕਿਹਾ। ਉੱਥੇ ਥਾਂ ਥਾਂ ਤੇ ਚੈਕਿੰਗ ਮਸ਼ੀਨਾਂ ਲੱਗੀਆਂ ਹੋਈਆਂ ਸਨ, ਪਰ ਹੈਰਾਨੀ ਵਾਲੀ ਗੱਲ ਇਹ ਸੀ ਕਿ ਕੋਈ ਵੀ ਮਸ਼ੀਨ ਮੇਰੀ ਕਿਰਪਾਨ ਦੇ ਉੱਤੇ ਆਵਾਜ਼ ਨਹੀਂ ਸੀ ਕਰ ਰਹੀ, ਜਦਕਿ ਮੇਰੇ ਸਰੀਰ ਦੇ ਉੱਤੇ ਲੋਹੇ ਦੀ ਇੱਕ ਵੱਡੀ ਚੀਜ਼ ਸੀ।
ਅਜਿਹਾ ਕਿਉਂ ਹੋਇਆ ਇਹ ਤਾਂ ਪਰਮਾਤਮਾ ਵਾਹਿਗੁਰੂ ਜਾਣਦਾ। ਮੈਨੂੰ ਜਹਾਜ਼ ਦੁਬਈ ਲੈ ਕੇ ਪਹੁੰਚਿਆ। ਏਅਰਪੋਰਟ ਦੇ ਉੱਤੇ ਗੁਰਲਾਲ ਸਿੰਘ ਮੈਨੂੰ ਲੈਣ ਵਾਸਤੇ ਆਇਆ। ਜਦੋਂ ਮੇਰੇ ਗਲ ਲੱਗਿਆ ਤਾਂ ਉਸਨੇ ਮੇਰੀ ਸ਼੍ਰੀ ਸਾਹਿਬ ਮਹਿਸੂਸ ਹੋਈ। ਉਸਨੇ ਹੈਰਾਨ ਹੋ ਕੇ ਪੁੱਛਿਆ, ਤੈਨੂੰ ਸ਼੍ਰੀ ਸਾਹਿਬ ਦੇ ਨਾਲ ਜਹਾਜ਼ ਚ ਬੈਠਣ ਕਿਸਨੇ ਦਿੱਤਾ? ਕਿਸੇ ਮਸ਼ੀਨ ਨੂੰ ਤੇਰੀ ਸ਼੍ਰੀ ਸਾਹਿਬ ਦਾ ਪਤਾ ਨਹੀਂ ਲੱਗਿਆ? ਮੈਂ ਮੁਸਕਰਾ ਕੇ ਆਖਦਾ, ਦਿੱਲੀ ਤਾਂ ਦੂਰ ਦੀ ਗੱਲ, ਇੱਥੇ ਦੁਬਈ ਦੇ ਏਅਰਪੋਰਟ ਤੇ ਵੀ ਹਾਈਟੈਕ ਮਸ਼ੀਨਾਂ ਨੇ ਮੇਰੀ ਸ਼੍ਰੀ ਸਾਹਿਬ ਨਹੀਂ ਦੇਖੀ, ਨਾ ਹੀ ਆਵਾਜ਼ ਕੀਤੀ। ਦੁਬਈ ਦੀ ਪੁਲਿਸ ਤੱਕ ਵੀ ਮੇਰੇ ਸਰੀਰ ਤੋਂ ਮੇਰੇ ਕਕਾਰ ਵੱਖਰੇ ਨਹੀਂ ਕਰ ਸਕੀ। ਗੁਰਲਾਲ ਸਿੰਘ ਹਾਲੇ ਵੀ ਹੈਰਾਨ ਸੀ ਕਿ ਅਜਿਹਾ ਕਿਵੇਂ ਹੋ ਸਕਦਾ।